ਵਾਲੇਕੁਮ ਸਲਾਮ ਕਿੱਦਾਂ ਕੀ ਕਰਨਾ ਹੈ ਮੈਂ ਇਥੋਂ ਬੋਲ ਲੈਣ ਆਇਆ ਸੀ ਬੱਚੇ ਵਾਸਤੇ ਕੀ ਲੈਣਾ ਸੀ ਬੋਲ ਗੇਂਦ ਬੋਲ ਲੈਣ ਆਇਆ ਸੀ ਮਰੇ ਤੂੰ ਧੋਖਾ ਦੇ ਰਿਹਾ ਆਵਾਮ ਨੂੰ ਧੋਖਾ ਕਿਉਂ ਦੇਣਾ ਝੱਟ ਇੰਨੇ ਰੱਖੇ ਪਿੱਛੋਂ ਕੁੜੀ ਲੱਗਦਾ ਪਿੱਛੋਂ ਲੱਗਦਾ ਅੱਗੋਂ ਤੇ ਨਹੀਂ ਲੱਗਦਾ ਜਮਾ ਹੀ ਨਹੀਂ ਲੱਗਦਾ ਜਿਹੜੀ ਦਾੜੀ ਦੇਖ ਕੇ ਉਂਝ ਦਿਲ ਟੁੱਟ ਜਾਂਦਾ ਹੋਣਾ ਮਰਦਾ ਦਾ ਮਰਦਾ ਦਾ ਐਵੇਂ ਦਿਲ ਟੁੱਟਦਾ ਹੋਣਾ ਹਰਕੀ ਆਵਾਮ ਬੜੀ ਆਉਂਦੀ ਅੱਗੋਂ ਵੇਖ ਕੇ ਭੱਜ ਜਾਂਦੀ ਇਹ ਧੋਖਾ ਦੇਣ ਵਾਸਤੇ ਬਾਹਰ ਰੱਖੇ ਸ਼ੌਕ ਵਾਸਤੇ ਰੱਖੇ ਟਿਕਟੋਕ ਸਟਾਰ ਹੈ ਆਪਾਂ ਟਿਕਟੋਕ ਸਟਾਰ ਐਂਡ ਜ਼ੁਲਫਾ ਅੱਗੇ ਨੂੰ ਕਰ ਜ਼ਰਾ ਹਾਂ ਐਂਡ असली वाल ना नकली है खिच के देखो ज्यादा नहीं खिच सही दास छाट ओ सही दास असली वाल आ की वाला दिलांदे शैम्पू कीड़ा केड़ा होंदा कीड़ा नहीं होंदा आहो ही ओही ठीक रुको बोलो केड़ा ओही केड़ा उधर बेटे वो शैम्पू दा नाम दा दसांगा पहले पर केड़ा अच्छा मेनू ए दसो काम की करदे हो मैं पढ़ना की बनना चाहंदे हो मैं एक्टर बनना चाहना एक्टर बनना चाहंदे हो आइटम सॉन्ग्स खैर आइटम सॉन्ग नर्गस दा बच्चा मैं एक्टर बना के कोई पता नहीं लग रहा लग रहा चंगा बड़ा लग रहा नहीं फैशन ते इंज दा कीता वा फैशन शो गया रखे टिकटॉक दे वाम पसंद करदी तो कटा देने बस जदों ब्याह हो गया गल सुन एक ना बांदर भी रख लै नाल अपने वर्गा खैर मैं मदारी आना नहीं जुआ पै गया ते निकल लिया नहीं मैं बैन देना वाला जे नहीं ते मैं केर कदी अपनी नहीं कीती जिने मैं वाला दी करना तरीके चलते रहते मेनू गर्मी नहीं लगती हालांकि मेरी टीचर भी बेचारी वेख के हैरान हो जाती है पुत्र तेन वेख के मेनू गर्मी लग रही बन ल गर्मी नी लादी मैं जदों दे वार रखने तो शौक हुंदा इक चीज़ दा फिर गर्मी कर दी लोर दे आहो लोर नहीं ਕਿੰਨੀ ਕੁ ਵਾਰੀ ਇੰਜ ਹੋਇਆ ਕਿ ਤੁਸੀਂ ਜਾ ਰਹੇ ਹੋ ਤੇ ਪਿੱਛੇ ਮੁੰਡੇ ਲੱਗ ਗਏ ਮੁੰਡੇ ਨਹੀਂ ਲੱਗਦੇ ਕੁੜੀਆਂ ਲੱਗਦੀਆਂ ਪਿੱਛੇ ਪੁੱਛਦੀਆਂ ਵੀਰ ਕੀ ਲਾਣਾ ਵਾਲਾ ਤੇ ਦੱਸ ਦੇ ਉਹ ਅੱਗਿਓ ਦੇਖ ਕੇ ਵੀਰਾ ਨਜ਼ਰ ਆਂਦਾ ਪਿੱਛੇ ਤੇ ਕੁੜੀ ਲੱਗ ਗਈ ਇਹਨੂੰ ਲੱਗ ਜਾਂਦਾ ਪਤਾ ਹੁਣ ਮੈਂ ਹੁਣ ਕਹਿੰਜੇ ਸਹੀ ਤਰ੍ਹਾਂ ਟੁੱਟਿਆ ਪਤਾ ਚੱਲ ਜਾਂਦਾ ਕੁੜੀ ਹੈ ਮੁੰਡਾ ਹੈ ਓਰੇ ਕਦੀ ਕੋਈ ਮੁੰਡਾ ਨਹੀਂ ਲੱਗਾ ਕਦੀ ਵੀ ਕੋਈ ਮੁੰਡਾ ਨਹੀਂ ਲੱਗਿਆ ਨਹੀਂ ਸਹੀ ਉਧਰ ਮੂੰਹ ਕਰ ਜ਼ਰਾ ਆ ਦੇਖ ਲੱਗਦਾ ਇੰਜ ਕੁੜੀ ਆ ਜਮਾ ਹੀ ਨਹੀਂ ਲੱਗਦਾ ਕੋਈ ਮੁੰਡਾ ਵਾ ਤੁਹਾਨੂੰ ਲੱਗ ਰਿਹਾ ਕੈਰਾਟਿਨ ਕਰਾਈਓ ਨਹੀਂ ਇਹ ਨੈਚੁਰਲ ਨੇ ਕੋਈ ਯਕੀਨ ਹੀ ਨਹੀਂ ਕਰਦਾ ਇਹ ਸਟ੍ਰੇਟ ਬਾਲ ਦੇਖ ਲੋ ਇਹ ਮਾਂ ਨੇ ਪੁੱਟ ਪੁੱਟ ਕੇ ਸਿੱਧੇ ਕਰਦੇ ਬਾਲ ਇਹ ਮੈਂ ਥੱਲੇ ਵਿਛਾ ਕੇ ਉੱਤੇ ਬਿਸਤਰੇ ਰੱਖੇ ਹੋਏ ਸੀ ਤਾਂ ਸਿੱਧੇ ਹੋ ਗਏ ਗਰ ਮੈਂ ਅੱਜ ਮੇਰੇ ਸਵਾਲ ਦਾ ਜਵਾਬ ਤੁਸੀਂ ਦੱਸਣਾ ਵਾ ਉਹ ਕੀੜਾ ਪਰਿੰਦਾ ਜਿਹੜਾ ਉੱਡ ਨਹੀਂ ਸਕਦਾ ਕੀੜਾ ਕਿਹੜਾ ਹੁੰਦਾ ਵਾ ਇਹਦਾ ਮਾਈ ਦੀ ਕੋਣੀ ਤੇ ਬਾਲ ਲਾਏ ਗੱਸਵੇਂ ਤੇ ਸਿਹਤ ਕਿਉਂ ਨਹੀਂ ਵੀਰੇ ਤੂੰ ਕੁਝ ਖਾਂਦਾ ਪੀਂਦਾ ਨਹੀਂ ਬਾਲ ਖਾਂਦਾ ਪੀਂਦਾ 35000 ਖਾ ਗਿਆ ਇੱਕ ਦੋਰ ਮੈਂ ਕੀ ਖਾਵਾਂ ਮਰੇ ਰੋਟੀ ਖਾਇਆ ਕਰ ਤੇ ਪੈਸੇ ਖਾਈ ਜਾਂਦਾ ਲੋਕਾਂ ਦੇ ਨਾ ਉਹ ਬਸ ਇੱਥੇ ਲੱਗਦੀ ਤੇ ਫਿਰ ਲੱਗ ਜਾਂਦੀ ਦੱਸੋ ਪਰਿੰਦਾ ਪਰਿੰਦਾ ਮੈਨੂੰ ਦੱਸੋ ਕਿ ਸੀ ਅੰਡੇ ਦਿੰਦਾ ਜਾਂ ਨਹੀਂ ਉਹ ਮਤਲਬ ਕੀ ਕਰਨਾ ਅੰਡੇ ਨੂੰ 10 ਮਿੰਟ ਉਸ ਤੋਂ ਗੈਸ ਕਰਾਂਗਾ ਨਾ ਕਿ ਕੀ ਹੋ ਸਕਦਾ ਹੁਣ ਵੇਖੋ ਮੁਰਗੀ ਵੀ ਉੱਡ ਨਹੀਂ ਸਕਦੀ ਲੇਕਿਨ ਥੋੜੇ ਥੋੜੇ ਪਰ ਮਾਰਦੀ ਆਪਣੀ ਜਦੋਂ ਜਦ ਕਰਦੀ ਪੂਰੀ ਹੋ ਲੇਕਿਨ ਉਹ ਪਰਿੰਦਾ ਨਹੀਂ ਉਹ ਪਰਿੰਦਾ ਨਹੀਂ ਹੈ ਆਸਟ੍ਰਿਚ ਨਹੀਂ ਪਰਿੰਦਾ ਬਤਕ ਨਹੀਂ ਤੁਸੀਂ ਨਹੀਂ ਪਤਾ ਨਹੀਂ ਮੈਂ ਇਹ ਹਾਰ ਮੰਨੀ ਦਾੜੀ ਮੁਛਾ ਲਵਾ ਦੇ ਕਿਉਂ ਮੈਂ ਅਗਸ਼ਾਰੇ ਦਾ ਖਲੋਣਾ ਚੰਗਾ ਲੱਗੇਗਾ ਮੈਨੂੰ ਕਿਉਂ ਕਿ ਵਾਲ ਘਟਾ ਦੇ ਦਾੜੀ ਮੁਛਾ ਨਹੀਂ ਵਾਲ ਤੇਰੇ ਸੋਹਣੇ ਆ ਪਾਗਲ ਮੇਰੇ ਤੇ ਵਾਲ ਝਾੜੂ ਵਰਗੇ ਹੋ ਗਏ ਤੇਰੇ ਸੋਹਣੇ ਤੁਸੀਂ ਧੋਇਆ ਕਰੋ ਨਾ ਇਹਨੂੰ ਨਹਾਉਂਦੇ ਤੇ ਮੈਂ ਧੋਨੀ ਆ ਅੰਨੇ ਹੁਣ ਜੁੜਣੇ ਧਿਆਨ ਨਹੀਂ ਰੱਖੋਗੇ ਤੇ ਰੋਜੜਨੇ ਹੀ ਨੇ ਪਤਾ ਚੈਨਲ ਵਾਲੇ ਸਟੇਟ ਕਰ ਕਰਕੇ ਵਾਲ ਸਾੜ ਦਿੰਦੇ ਤੁਸੀਂ ਆਇਰਨ ਨਾ ਮਾਰਿਆ ਕਰੋ ਮੈਂ ਤੁਹਾਨੂੰ ਇੱਕ ਤਰੀਕਾ ਦੱਸਾਂ ਤੁਹਾਡੇ ਵਾਲ ਸਿੱਧੇ ਹੋ ਜਾਣਗੇ ਕਸਮੇ ਨਹਾਇਆ ਕਰੋ ਧੋਇਆ ਕਰੋ ਵਾਲਾਂ ਨੂੰ ਤੇਰੇ ਬਿੱਟੇ ਹੋ ਤੇਰੇ ਤੋਂ ਬਹੁਤਾ ਨਹਾਉਂਦੀ ਹੋਣੀ ਚੱਲ ਦੱਸ ਨਾ ਹਾਰ ਤੇ ਮੈਂ ਮੰਨਣੀ ਨਹੀਂ ਤੇ ਜਵਾਬ ਹੀ ਨਹੀਂ ਮੈਂ ਦੇਣਾ ਕਿਹੜਾ ਪਰਿੰਦਾ ਥੋੜਾ ਕੁ ਹਿੰਟ ਤੇ ਦੋ ਕੋਈ ਦੱਸੋ ਤੇ ਸਹੀ ਮੈਨੂੰ ਤੁਸੀਂ ਮੇਰੇ ਕੋਲ ਸਵਾਲ ਪੁੱਛਿਆ ਕੋਈ ਦੱਸੋ ਤੇ ਸਹੀ ਇੱਕ ਐਸਾ ਪਰਿੰਦਾ ਵਾ ਜਿਹਕੋ ਪਰ ਵੀ ਹੈ ਵਾ ਪਰਿੰਦਾ ਵੀ ਆ ਪਰ ਉਹ ਉੱਡ ਨਹੀਂ ਸਕਦਾ ਇਹ ਦਰਖਤਾਂ ਤੇ ਹੁੰਦਾ ਜਾਂ ਥੱਲੇ ਜ਼ਮੀਨ ਤੇ ਇਹ ਦੱਸੋ ਮੈਨੂੰ ਇਹ ਜ਼ਮੀਨ ਤੇ ਹੁੰਦਾ ਵਾ ਜ਼ਮੀਨ ਤੇ ਹੁੰਦਾ ਵਾ ਪਰਿੰਦਾ ਵਾ ਇਹ ਮੈਂ ਹਾਰ ਗਿਆ ਮੈਂ ਕੋ ਬੋਲਾਂ ਮੈਂ ਝਾਟਿਆ ਤਾਂ ਫੜ ਲਿਆ ਲੜਾਈ ਹੋਈ ਨਹੀਂ ਇੱਥੇ ਇਹ ਪਰਿੰਦਾ ਜ਼ਮੀਨ ਤੇ ਵੀ ਹੁੰਦਾ ਹੈ ਆਂਡੇ ਪਤਾ ਨਹੀਂ ਦਿੰਦਾ ਹੈ ਨਹੀਂ ਪੁੱਛੇ ਨਹੀਂ ਆਏ ਤੁਸੀਂ ਦੇ ਕੋਲੋਂ ਨਹੀਂ ਮੈਂ ਹਾਲੇ ਪੁੱਛਿਆ ਨਹੀਂ ਬਸ ਹੁਣ ਇੰਨਾ ਕਿਹਾ ਕਿ ਦੱਸ ਦਿਓ ਮੈਂ ਉੱਡਦਾ ਨਹੀਂ
ਉਹਨੇ ਇੰਟਰਵਿਊ ਸਹੀ ਦਿੱਤਾ ਸੀ ਆਪਣਾ ਪਰਿੰਦੇ ਕੋ ਗਏ ਸੀ ਨਾ ਤੁਸੀਂ ਅਦਰ ਵਿਟੇ ਮੋ ਕੋਈ ਗਾਣਾ ਆਂਦਾ ਕੋ ਸ਼ੇਰ ਓ ਸ਼ਾਇਰੀ ਗਾਣੇ ਮੈਨੂੰ ਇੰਨੇ ਆਂਦੇ ਤੁਸੀਂ ਯਕੀਨ ਕਰੋਗੇ ਗਾਣੇ ਮੈਨੂੰ ਬੜੇ ਆਂਦੇ ਕਿਹੜਾ ਸੁਣਨਾ ਤੁਸੀਂ ਨਸੀਬਾ ਦਾ ਸੁਣਨਾ ਨੂਰ ਜਾਨ ਦਾ ਸੁਣਨਾ ਅਕਰਮ ਰਾਈ ਦਾ ਸੁਣਨਾ ਕਮੀਰ ਦਾ ਸੁਣਨਾ ਕਿਹਦਾ ਸੁਣਨਾ ਦੱਸੋ ਮੈਂ ਆਪੇ ਕਹਿੰਦਾ ਮੈਂ ਕਿਹੜਾ ਨਰਗਿਸ ਦਾ ਬੱਚਾ ਆਂ ਦਾ ਗਾਣੇ ਤੇ ਤੁਹਾਨੂੰ ਬੜੇ ਯਾਦ ਆ ਮੈਂ ਕਿਹਦੀ ਤੋਂ ਬੋਲੇ ਮੈਂ ਪਹਿਲੇ ਤੇ ਨਹੀਂ ਮੈਂ ਕਿਹਾ ਕਿ ਮੈਂ ਗਾਣਾ ਸੁਣਾਣਾ ਹੈ ਅੱਜ ਚਲੋ ਜਿਹੜਾ ਯਾਦ ਹੋਵੇ ਤੁਹਾਨੂੰ ਯਾਦ ਮੈਂ ਤੁਸੀਂ ਦੱਸੋ ਤੁਹਾਡੀ ਪਸੰਦ ਹੈ ਕਿਹੜਾ ਅੱਜ ਮੈਂ ਤੁਹਾਡੀ ਪਸੰਦ ਦਾ ਗਾਣਾ ਬਰਦਾਸ਼ਤ ਕਰ ਲਾਂਗੇ ਸੁਣਾ ਦੇਣਾ ਮੈਂ ਦੱਸੋ ਮੈਂ ਹੁਣ ਤੁਹਾਡੀ ਮਰਜ਼ੀ ਦਾ ਹੀ ਸੁਣਾਣਾ ਦੱਸੋ ਕਿਹੜਾ ਗਾਣਾ ਸੁਣਨਾ ਤੁਸੀਂ ਮੈਨੂੰ ਤੇ ਇੰਨੇ ਯਾਦ ਵੀ ਨਹੀਂ ਮਰੇ ਦੱਸੋ ਜਿਹੜਾ ਤੁਹਾਡਾ ਕੋਈ ਦਿਲ ਦਿਲ ਟੁੱਟਿਆ ਹੋਣਾ ਕਦੀ ਹਾਂ ਕੋਈ ਦਿਲ ਟੁੱਟਿਆ ਲੱਸ ਨਾ ਹੁਣ ਦਿਲ ਟੁੱਟਾ ਕਹਿ ਦੇ ਹੁਣ ਮੈਨੂੰ ਗਾਣਾ ਦੱਸੋ ਕਿਹੜਾ ਸੁਣਨਾ ਤੁਸੀਂ ਹਾਏ ਗਾਣਾ ਦੱਸੋ ਵੇ ਅਦਲਾ ਮੇਰੇ ਪ੍ਰੋਡਿਊਸਰ ਨੂੰ ਪਰਵਾਹ ਹੀ ਨਹੀਂ ਉਹ ਆਪ ਗੱਲਾਂ ਕਰ ਰਹੇ ਤੁਸੀਂ ਆਪ ਇਹਨਾਂ ਕਰ ਰਹੇ ਬਸ ਗੱਲ ਮੁੱਕੀ ਗਾਣਾ ਕੀ ਹੈ ਗਾਏ ਦੱਸੋ ਆ ਕੀ ਦਾ ਪਾਕਿਸਤਾਨੀ ਕੀਰਾ ਨੂਰ ਜਾਨ ਕਿਹੜਾ ਗਾਣਾ ਨੂਰ ਜਾਨ ਦੇ ਇੰਨੇ ਗਾਣੇ ਨੂੰ ਕਿੱਥੋਂ ਸ਼ੁਰੂ ਹੋਵਾਂ ਦੀ ਕਿੱਥੇ ਹੁੰਦੀ ਜਵਾਨ ਚਾਂਜਰ ਦੀ ਪਾਵਾਂ ਛਨਕਾਰ ਚਾਂਜਰ ਦੀ ਪਾਵਾਂ ਛਨਕਾਰ ਲਿਆਓ ਜੀ ਮੈਂ ਫੜ ਲਾਂ ਚਾਂਜਰ ਦੀ ਪਾਵਾਂ ਛਨਕਾਰ ਚਾਂਜਰ ਦੀ ਪਾਵਾਂ ਛਨਕਾਰ ਨੈਣਾ ਚ ਡੁੱਲਦਾ ਪਸੀਨਾ ਵਾਲੇਕੁਮ ਸਲਾਮ ਕੀ ਕਰਨ ਆਏ ਵੈਸੇ ਹੀ ਕੰਮ ਤੋਂ ਛੁੱਟੀ ਹੋਈ ਤਾਂ ਮੈਂ ਕਿਹਾ ਇੰਜੋਏ ਕਰ ਲਈਏ ਜਾ ਕੇ ਜ਼ਰਾ ਅੱਛਾ ਕੰਮ ਤੋਂ ਛੁੱਟੀ ਹੋਈ ਤੇ ਹੁਣ ਤੁਸੀਂ ਘਰ ਜਾ ਰਹੇ ਘਰ ਜਾ ਰਹੇ ਮੈਂ ਕਿਹਾ ਚਲੋ ਇੱਕ ਮੋਲ ਦਾ ਚੱਕਰ ਲਾ ਲਈਏ ਮੋਲ 'ਚ ਕੰਮ ਨਹੀਂ ਕਰਦੇ ਹੁੰਦੇ ਚੱਕਰ ਲਾਉਣਾ ਚੱਕਰ ਲਾਉਣਾ ਹੈ ਕੰਮ ਕੀ ਕਰਦੇ ਹੋ ਕੰਮ ਕਰਨੇ ਅਸੀਂ ਇੱਧਰ ਕਲਾਈਵ ਸ਼ੂਜ਼ ਕੰਪਨੀ ਹੈਗੀ ਉੱਥੇ ਇੰਚਾਰਜ ਹੈਗਾ ਮੈਂ ਅੱਛਾ ਲੋੜਦੇ ਹੋ ਹਾਂਜੀ ਲੋੜਦੇ ਹਾਂ ਚਲੋ ਮੇਰੇ ਵੇ ਮੈਂ ਕਸੂਨਾ ਮਾਰ ਕੇ ਦੰਦ ਤੋੜ ਦੇਣੇ ਤੇਰੀ ਆਵਾਜ਼ ਆਂ ਦਈਏ ਵਿੱਚ ਨਾ ਕਰ ਉਧਰ ਤੁਨੇ ਬਾਦ ਐਸੇ ਮਾਰਦੇ ਆ ਐਸੇ ਮੈਂ ਐਸੇ ਮਾਰਨੇ ਨੋ ਅੱਛਾ ਅੱਜ ਚਲੋ ਮੇਰੇ ਸਵਾਲ ਦਾ ਜਵਾਬ ਤੁਸੀਂ ਦੱਸਣਾ ਕੀਰਾ ਪਰਿੰਦਾ ਵਾ ਜਿਹੜਾ ਉੱਡ ਨਹੀਂ ਸਕਦਾ ਪਤਾ ਨਹੀਂ ਕਿਹੜਾ ਪਰਿੰਦਾ ਜਿਹੜਾ ਉੱਡ ਨਹੀਂ ਸਕਦਾ ਪਤਾ ਕਰੋ ਨਾ ਕਿੱਦਾਂ ਕਰੀਏ ਇਹ ਇੰਨਾ ਕਿ ਦਿਮਾਗ ਚੱਲਦਾ ਹੋਣਾ ਚਾਹੀਦਾ ਸਾਰਿਆਂ ਦਾ ਸਾਡਾ ਦਿਮਾਗ ਚੱਲਦਾ ਹੈ ਕਹਿੰਦਾ ਨਾ ਹੈ ਗਾਣੇ ਗੁਣੇ ਚੱਲਦਾ ਹੈ ਕੋਈ ਸ਼ੇਰੀ ਉਸ਼ਾਰੀ ਕਰੋ ਉਹਦੇ 'ਚ ਚੱਲਦਾ ਹੈ ਅੱਛਾ ਤੁਹਾਨੂੰ ਸਿੰਗਿੰਗ ਆਉਂਦੀ ਹੈ ਹਾਂ ਥੋੜ੍ਹੀ ਬਹੁਤ ਤੁਹਾਡਾ ਫੇਵਰੇਟ ਸਿੰਗਰ ਕੀਰਾ ਬੀ ਪ੍ਰਾਕ ਵਾਹ ਲੇਕਿਨ ਗਾਣਾ ਤੁਸੀਂ ਪਾਕਿਸਤਾਨੀ ਸੁਣਾਣਾ ਪਾਕਿਸਤਾਨੀ ਨਹੀਂ ਆਉਂਦਾ ਸ਼ੇਰ ਓ ਸ਼ਾਇਰੀ ਚਮਕਤੇ ਤਾਰੇ ਦੇਖੇਂਗੇ ਤਾਰੋਂ ਮੇਂ ਉਜਾਲੇ ਦੇਖੇਂਗੇ ਚਮਕਤੇ ਤਾਰੇ ਦੇਖੇਂਗੇ ਤਾਰੋਂ ਮੇਂ ਉਜਾਲੇ ਦੇਖੇਂਗੇ ਅਗਰ ਜ਼ਿੰਦਗੀ ਮੇਂ ਵੋ ਨਾ ਮਿਲੇ ਹਮੇਂ ਹਮਾਰੀ ਮੌਤ ਕਾ ਤਮਾਸ਼ਾ ਹਜ਼ਾਰੋਂ ਦੇਖੇਂਗੇ ਬਹੁਤ ਦੁਖੀ ਲੱਗਦਾ ਵਿਆਹਿਆ ਨਹੀਂ ਕੁਆਰੇ ਹਾਂ ਇਸ ਵਾਸਤੇ ਦੁਖੀ ਆ ਮਤਲਬ ਮੰਗੇਤਰ ਹੈਗੀ ਕੋਈ ਨਹੀਂ ਹੈ ਸੀ ਉਹ ਮੰਗਣੀ ਹੋਈ ਸੀ ਉਹ ਮਰ ਗਈ ਇਹ ਦੱਸੋ ਹਾਂਜੀ ਹੱਸ ਕੇ ਕੌਣ ਕਹਿੰਦਾ ਹੈ ਸੀ ਤੇ ਉਹ ਮਰ ਗਈ ਲੈ ਹਾਂਜੀ ਜਨਮਨ ਗੱਲ ਦੇ ਹੈਗੀ ਸੀ ਮੰਗਣੀ ਹੋਈ ਦੀ ਸੀ ਉਹਦੀ ਮਰਨ ਦੀ ਖੁਸ਼ੀ ਹੋਈ ਤੁਹਾਨੂੰ ਗਾਮ ਨਹੀਂ ਹਾਂ ਠੀਕ ਹੈ ਕੋਈ ਹੋਰ ਆਈਏ ਕਿ ਗੋ ਕਹਿੰਦਾ ਠੀਕ ਹੈ ਕੋਈ ਹੋਰ ਆਏਗੀ ਵੀਰੇ ਦੇਖੋ ਕੱਲ ਤੁਸੀਂ ਚਲੇ ਜਾਓ ਤੇ ਲੋਕ ਵੀ ਹੱਸ ਹੱਸ ਕੇ ਕਹਿਣ ਠੀਕ ਆ ਚਲਾ ਗਿਆ ਮੇਰੀ ਗੱਲ ਸੁਣੋ ਤੇ ਮੈਨੂੰ ਵੀ ਤਾਂ ਲੱਭਣੀ ਪੈਣੀ ਹੁਣ ਕਿ ਮੈਂ ਉਹਦੇ ਵਾਸਤੇ ਅਫਸੋਸ ਕਰਕੇ ਹੁਣ ਕੁਵਾਰਾ ਨਹੀਂ ਨਾ ਮਰ ਸਕਦਾ ਕਿਸੇ ਨੂੰ ਕਿਸੇ ਦੀ ਪਰਵਾਹ ਨਹੀਂ ਆ ਚਲੋ ਜੀ ਸ਼ੁਕਰੀਆ ਵਧੀਆ ਹੋ ਗਿਆ ਚਲੋ ਚੱਲੀਏ ਕਿਸੇ ਹੋਰ ਵਾਸਤੇ